ਫਰਕ ਨਹੀਂ ਆਇਆ ਕੈਮ ਹੋ ਗਿਆ ਪੱਟ ਤੋਂ ਨੇ ਫਰਕ ਲੱਗਦਾ ਫਟ ਕਰਾਉਣ ਲੱਗੇ ਆ ਡੇਢ ਕੈਂਚ ਨਹੀਂ ਹਲੇ ਚੱਲ ਵੀ ਅੰਦਰ ਤੇਰਾ ਕੰਮ ਨਹੀਂ ਹਲੇ ਚੱਲ ਵੀ ਅੰਦਰ ਤੇਰਾ ਕੰਮ ਨਹੀਂ ਅੱਧਾ ਸਪਲੀਮੈਂਟ ਸਟੋਰ ਦੇ ਨਾਲ ਚੱਕੀ ਫਰੀ ਦਾ हाँ जी अभी की हाल चाल भी सारे बढ़िया होंगे हाई रहना वहाँ ब्लॉग लैके अब ब्लॉग आप घरों नहीं शुरू किया अब आप किया कि जलंधर शुरू क्योंकि अपने मैमरी कार्ड से अपने एडिटर को डे फाइव अज की कर लगे अनप्लैंड जिदा तुम रोज का पता आ बिल्कुल अनप्लैंड हों बट हूँ आप सब तो पहले चलें गड्डी का दिखाऊँ गड्डी आप लिफ्ट करवानी है क्योंकि पिछले ब्लॉग मैं दस इसे करके ना पूरी सीरीज देखो क्योंकि कॉन्टीन्यूएशन ब्लॉग चल रहे हैं जो पिछले आप ब्लॉग डिस्कस किया हों कुछ भी होंगे वो आप अगले ब्लॉग करीदा आ सो पहले दिन तो शुरू कर लो अज डे फाइव आ सिर्फ थोड़े करके आप दिलों स्टार्ट करता आ ब्लॉगिंग 30 डे स्ट्रीक आ पहला भी दस्या आ सबसक्राइब कर लो अपन तीनों जगह स्नैपचैट इंस्टाग्राम एंड यूट्यूब क्योंकि अपने तीनों जगह आप पूरे रेगूलर चल रहे हैं प्रॉपर रील शूट हो रहे हैं स्पॉटलाइट भी पै रहा स्पॉटलाइट तो थोड़ा फंक्शन भी पै रहा है इंस्टाग्राम से सिर्फ अपना कंटेंट पै रहा है एंड यूट्यूब पर भी अपना रोज का जो आप डेली रूटीन करते हैं वह पै रहा अज अपना लैग डे भी आ पता नहीं हूँ आप अज की करना है प्रीमियम लाए हैं मेरा कार्ड एडिटर तो इस करके ना मैं पिछों कुछ नहीं कर पाया हूँ एडिटर तो कार्ड चुकया बहुत स्ट्रगल हो रहा सिर्फ थोड़े करके सपोर्ट करो फिलहाल ही हूँ आप चलते हैं बंदे अपने सारे नाल हूँ आप इतों सीधा चलते हैं बी एम सी चौंक उत्थे जाके तुहानूं दिखाउंदे आ भी की हुण इहदा मतलब किन्नी आपां इहनूं लिफ्ट कराउंदे आ किन्नी नहीं कराउंदे एक आपां एक गड्डी अपनी दा कवर भी चक्कना आ बॉडी कवर दो काम है आपां नूं उत्थे मार्केट च ते बाकी हले कुछ नहीं पता होर किहड़े काम पैणे किहड़े नहीं फिलहाल इत्थों निकलदे आ लिफ्ट कराउन लगे हाँ डेढ़ कैंच लगना बंद हो गए मैं दिखाया तुहानू ना कि नहीं पिछले व्लॉग दिखाया ही दिखाना तुहानू कि प्रॉब्लम कित्थे आउंदी सी दिखाना है ना जिहदे करके जे तुसीं स्कॉर्पियो एन या स्कॉर्पियो यह क्लासिक दोनों बाई इंच पाने ना तो तुहानू चुकाने पैने जो मर्जी हो जाए मूहरों लिफ्ट कराने पैनी आ अपना उदा स्कॉर्पियो जी एन आदि सैटिंग आ जाती है बट यह तो मस्ट है चुकानी पैनी है तो एन तो अपनी हले फिलहाल दोनों उदा ही सैटिंग आई है बट एक दे टायर हले भी लग रहे एक उदी भी सैटिंग कराने वाली आ हले मैं गड्डिया गुड्डिया तो थोड़ा इधर उधर सेगा कोई रीज़न करके पुरानी ही चला रहा ज़्यादा बट हूँ सारे की सैटिंग कराने टर्न वाइज टर्न तो चलो हूँ एक बार तुम दिखा देवे प्रॉब्लम कितने आँदी सी आ देखो इधरला टायर तो अज ही लगा पहला नहीं लगा ही तो आ देखो आ टायर वड हो अज वड हो नहीं ही पहला वड हों ड्राइवर साइड का मेन आखो टायर चेक करो वड हो रहा है थले तो चली भी नहीं 3000 किलोमीटर चली है इन्ने च ये इन्ने वे गया देखो ता करके आ देखो टक लग गया मीटर टक लग गया स्पेस है नहीं बहुत घट है इस करके चुकाने पेंदे ये पिछों नहीं लोड पिछों जो मैं अपनी चिट्ठी स्कॉर्पियो 22 इंच पाए सी ना तो मैं टायर साइज पाया 305 नंबर तो जो 305 नंबर टायर पाया से ना यह है 295 तो वह 10 नंबर का जोड़ा फर्क है ना वो 84 लगती सी नाल जो इदा प्रैशर पैंदा सी ना गौं गौं करती सी उहदे करके पिछों भी चुकाने पै सके मेनली जिहड़ा चुकाउण दा खर्चा ना मोरला तक ज़्यादा आ जिहड़ा पिछला वह बहुत घट है ना बट पिछों लोड नहीं इहनूं चुकाउण दी जे लोड पई तो चुका लाँगे घट ही खर्चा जिहड़ा पिछों चुकाउण दा मोरियों मतलब मोरियों कॉस्ट लगती 70% पिछों कॉस्ट लगती सिर्फ 30 हाँ 30 लगती है कंपैरेटिवली तो 70% कॉस्ट कल मोरले चक्कण दी आ चलो किदा चक दे तुहानूं दिखाउंदे आ एसी लगा हो बस सानू कोई टेंशन नहीं सानू कोई टेंशन नहीं बढ़ाई रखो दो ढाई घंटे सानू दो ढाई घंटे भावे 5 घंटे बढ़ाई रखो कोई टेंशन नहीं जो ना गड्डी नवी हो मैं छड्ड के नहीं जाना हूँ सोचो चलो जानते नहीं है जो जानते हूँ फिर बंदा ना ट्रस्ट वगैरह हो जाता है ना सारा कुछ हो जाता पिछले बार मैं इतने बाहर तो गर्मी से बह के बदला के गया ही अपनी स्कॉर्पियो चिट्टे दे उदों दे पिछले भी बदलाए थे मैं शुक्र मतलब शुक्र भी बदलाए थे उदों मैं पिछले तो लिफ्ट पिछों भी कराई थी बट इहदी मैनूं लोड़ नहीं लग रही पिछों ऑलरेडी बहुत लिफ्टड आ मतलब टायर नहीं लगे मेन की गल यह होंगी जो शैल ने टायर लगे आप फिर पिछों चुका सकते हैं तो बाकी ना हमेशा कुछ नहीं पता होंगे क्योंकि नव जे ओरिजिनल शोकर है ना ओरिजिनल ही होंगे आ पिछले बार की होया मैं इतों ना पिछले शोकर मेरे बह गए थे जो मैं पिछले लिफ्ट कराने आई अपने चिट्टे वाले स्कॉर्पियो मैं इन्होंने कहता कि तुम नवे पा दो कोई नहीं इतों पा दो फिर 1000 का मेरी शोकर से पिछले वाला मैं पवा के चल गया इन्होंने कहा गरंटी गरुंटी हैगी लटरम पटरम 2000 किलोमीटर बाद मेरी गड्डी सर्विस होनी सी मैं सर्विस करा गया जाते फिर बह गया फिर बाद उ नवे पवाए मैं
ਤੇ ਇਸ ਕਰਕੇ ਨਾ ਓਰੀਜਨਲ ਚੀਜ਼ ਓਰੀਜਨਲ ਹੀ ਹੁੰਦੀ ਆ, ਜਿਹੜੀ ਏਜੰਸੀ ਦੀ ਚੀਜ਼ ਉਹ ਏਜੰਸੀ ਦੀ ਹੀ ਹੁੰਦੀ ਆ, ਤਾਂ ਕਰਕੇ ਹੁਣ ਆਪਾਂ ਡੁਪਲੀਕੇਟ ਆਪਾਂ ਬਾਈ ਆਪਾਂ ਮਤਲਬ ਕਿਸੇ 'ਤੇ ਵੀ ਟਰੱਸਟ ਨਹੀਂ ਕਰ ਸਕਦੇ। ਜੇ ਤੁਸੀਂ ਗੱਡੀ ਲੈ ਕੇ ਜਾਂਦੇ ਹੋ ਨਾ ਖੋਖੀ ਕੰਮ ਕਰਾਇਆ ਕਰੋ, ਨਵੀਂ ਗੱਡੀ ਆ ਹਲੇ 3000 ਕਿਲੋਮੀਟਰ ਨਹੀਂ ਚੱਲੀ, ਉਹਨਾਂ ਤੋਂ ਤਾਂ ਹਲੇ ਸਟਿੱਕਰ ਵੀ ਨਹੀਂ ਉੱਤਰੇ ਹੋਣੇ ਸ਼ੋਕਰਾਂ ਤੋਂ, ਜੇ ਸਾਡਾ ਸ਼ੋਕਰ ਹੀ ਗਿਆ ਹੋ ਗਿਆ ਫੇ ਨੋ ਭਾਈ ਨਾ ਰਿਸਕ ਨਹੀਂ, ਰਿਸਕ ਨਹੀਂ ਲੈਣਾ। ਚਲੋ ਬੈਡ ਲੱਗੇ ਯਾਰ ਆਪਾਂ ਪੈ ਜਾਣਾ ਬਸ, ਉਹ ਪਤਾ ਹੀ ਕਹਿੰਦਾ ਉਹ ਬੈਡ ਲੱਗੇ, ਮੈਂ ਕਿਹਾ ਹੁਣ ਤਾਂ ਮੈਨੂੰ ਪੈਣਾ ਪੈਣਾ। ਚਲੋ ਹੁਣ ਅਸੀਂ ਕਰਦੇ ਹਾਂ ਰੈਸਟ। ਅੱਜ ਤੁਹਾਨੂੰ ਕਲੈਰਟੀ ਕਿੱਦਾਂ ਲੱਗ ਰਹੀ? ਪਿਛਲੇ ਵਲੋਗ 'ਚ ਆਪਾਂ ਪਿਛਲਾ ਵਲੋਗ ਆਪਾਂ ਫੋਨ 'ਚ ਬਣਾਇਆ ਕਿਉਂਕਿ ਆਪਣੇ ਜਿਹੜਾ ਇਹ ਵਾਲਾ ਸੀਗਾ ਸਿਸਟਮ, ਪਿਛਲੇ ਵਲੋਗ 'ਚ ਆਪਾਂ ਦੱਸਿਆ ਕਿਉਂ ਆਪਾਂ ਪਿਛਲਾ ਵਲੋਗ ਫੋਨ 'ਚ ਬਣਾਇਆ ਸੀ, ਜਾ ਕੇ ਦੇਖ ਲਿਓ। ਇਸੇ ਕਰਕੇ ਕਹਿੰਦਾ ਸਾਰੀ ਸਟ੍ਰੀਕ ਦੇਖੋ, ਫੋਲੋ ਕਰੋ, ਫੋਲੋ ਬਸ ਫੋਲੋ। ਬਾਹਰ ਚੱਲ ਰਿਹਾ ਕੰਮ ਗੱਡੀ ਦਾ ਤੇ ਭਾਜੀ ਕਿੱਦਾਂ ਰੈਸਟ ਮੋਡ ਹੋਣ, ਤੁਸੀਂ ਰੈਸਟ ਕਰ ਰਹੇ ਹੋ? ਨੀਂਦ ਤੇ ਸਾਨੂੰ ਪੈ ਗਿਆ ਕੰਮ, ਮਿਲਦੇ ਆ ਬਾਅਦ ਚ ਭਾਜੀ। ਬਾਬਾ ਜੀ ਇੰਨਾ ਟਾਈਮ ਸੌਣ ਲੱਗੇ, ਸਸਪੈਂਸ਼ਨ ਹੋ ਜਾਵੇ ਇੰਨੇ ਟਾਈਮ 'ਚ, ਇੱਥੇ ਸਾਡੇ ਸ਼ੋਕਰ ਹੀ ਮਹੀਂ ਨਿਕਲੇ ਅਤੇ ਮਹੀਂ ਫਿੱਟ ਹੋਏ 3.5 ਘੰਟੇ। ਬਾਬਾ ਜੀ ਮੂੰਹ ਨਾ ਕਹਿਣਾ ਬੈੱਡ ਲੱਗਿਆ, ਨਹੀਂ ਤਾਂ ਅਸੀਂ ਕਲਪ ਜਾਣਾ ਸੀ ਸੌਣ ਲੱਗੇ, ਪਤਾ ਨਹੀਂ ਲੱਗਾ ਵੀ ਕਿੱਥੇ ਪਿਆ ਕਿੱਥੇ ਨਹੀਂ। ਹਾਲੇ ਮਿਹਨਤ ਲਾਉਣੀ ਆ, 5:30 ਵਜੇ ਆ, 5:30 ਪੂਰੇ ਸ਼ਾਰਪ 5:30 ਹੋਏ ਪਏ ਆ, ਅਤੇ ਆਏ ਅਸੀਂ 2 ਵਜੇ ਦੇ ਹਾਂ ਇੱਥੇ, 2 ਵਜੇ ਤੋਂ ਵੀ ਪਹਿਲਾਂ ਹੀ ਆਏ ਹੋਣੇ ਆ, ਮੈਨੂੰ ਲੱਗਦਾ 1 ਵਜੇ ਦੇ ਅਸੀਂ ਘਰੋਂ ਉਤਰੇ ਹਾਂ। 2 ਵਜੇ ਲਾਓ 3:30 ਘੰਟੇ ਬਾਬਾ ਜੀ, ਸੋਚੋ 3:30 ਘੰਟਿਆਂ 'ਚ ਸਿਰਫ ਕਾਰ ਲਿਫਟ ਹੋਈ ਆ, ਪਤਾ ਨਹੀਂ ਕੀ ਚੱਕਰ ਯਾਰ। ਮੈਰੀ ਜਦੋਂ ਮਤਲਬ ਚਿੱਟੀ ਸਕਾਰਪੀਓ ਕਰਾਈ ਸੀ ਨਾ, ਉਹ 1 ਘੰਟੇ 'ਚ ਹੋ ਗਈ ਸੀ ਅੱਗੇ ਪਿੱਛੇ ਦੋਨੇ, ਇਹ ਤਾਂ ਜਸਟ ਮੈਂ ਅੱਗੇ ਹੀ ਲਿਫਟ ਕਰਾਈ ਆ। ਹਾਂ ਕੋਈ ਤਾਂ ਚੱਕਰ ਹੈ ਇਹ ਨਵੀਂ ਕਾਰ ਮੇ, ਜਾਂ ਤਾਂ ਚੱਕਰ ਇਹ ਹੋਊਗਾ ਟੈਟੂ ਹੋਊਗਾ ਨਾ ਸਿਸਟਮ ਤੇ ਸਾਰੇ ਸਿਸਟਮ ਵਾਲੇ ਫਿੱਟ ਬਸ ਹੁਣ ਕਰਨ ਲੱਗੇ ਫਾਈਨਲ, ਦੇਖ ਕੇ ਤਾਂ ਫਿਰ ਚੱਲੀਏ ਯਾਰ। ਲਾਉਣੀਆਂ ਵੀ ਅੱਜ ਲੱਤਾਂ ਆ, ਲੱਤਾਂ ਦੇਖ ਦੇ ਕਿੱਦਾਂ ਲੱਗਦੀਆਂ ਕਿਉਂਕਿ ਕੰਮ ਫੁੱਸਿਆ ਹੋ ਗਿਆ ਰੂਟੀਨ ਜੀ ਤੋਂ, ਦੇਖ ਚਲੋ ਜਿੱਦਾਂ ਲੱਗੂਗੀਆਂ ਲਾਵਾਂਗੇ। ਚਲੋ ਗੱਡੀ ਵਾਲਾ ਕੰਮ ਨਿਬੜ ਗਿਆ, ਗੱਡੀ ਵਾਲਾ ਕੰਮ ਇਹ ਨਿਬੇੜਨੇ ਪੈਣੇ, ਇੱਕ ਗਰਮੀ ਬੜੀ, ਹੌਸਲਾ ਕੱਢਣਾ ਬੜਾ ਪੈਂਦਾ ਗਰਮੀ 'ਚ, ਹੋਰ ਗੱਲਾਂ ਗੱਲਾਂ। ਚਲੋ ਚੱਲਦੇ ਹਾਂ। ਲਓ ਬਾਬੇ ਆਹ ਚੱਕਰ ਕੱਸੇ ਵੀ ਆ, ਕੱਪ ਕੱਸਣ ਵਾਲੇ ਆ, ਇੱਧਰ ਵਾਲਾ ਕੱਸਣ ਡੇ ਆ। ਭਰਾ ਮੇਰਾ ਨੋਟ ਨੋਟ ਚੰਗੀ ਤਰ੍ਹਾਂ ਖੈਜੀਲੇਟ ਕਰ ਦੀ, ਸਕੋਰਪੀਓ ਇੰਨਾ ਵਾਲਾ ਹਿਸਾਬ ਨਾ ਹੋਵੇ ਬਸ। ਹੁਣ ਇਹਦੇ 2 ਕੰਮ ਹੋਰ ਨਿਕਲੇ ਹੋਏ ਆ, 2 ਕੰਮ ਹੋਰ ਨਹੀਂ ਨਿਕਲੇ, 2 ਕੰਮ ਹਾਲੇ ਇਹਦੀ ਅਲਾਈਨਮੈਂਟ ਹੋਣੀ ਆ, ਕਿਉਂਕਿ ਹੁਣ ਇੱਕ ਵਾਰੀ ਚੰਗੀ ਤਰ੍ਹਾਂ ਅਲਾਈਨਮੈਂਟ ਇਹਦੀ ਕਰਾ ਲਵਾਂਗੇ, ਕਿਉਂਕਿ ਹਾਂਜੀ ਅਲਾਈਨਮੈਂਟ ਕਰਾ ਲਵਾਂਗੇ। ਅਤੇ ਇੱਕ ਕੰਮ ਹੋਰ ਜ਼ਿਆਦਾ ਸੀ ਚੇਤਾ ਭੁੱਲ ਗਿਆ, ਚਲੋ ਕੱਲ੍ਹ ਵਾਲੇ ਵਲੋਗ 'ਚ ਤੁਹਾਨੂੰ ਦੇਖਣ ਨੂੰ ਮਿਲੂਗਾ ਉਹ। ਅਤੇ ਹੋਰ ਆਪਣਾ ਜਿਹੜਾ ਕਵਰ ਸੀਗਾ ਉਹ ਵੀ ਹੁਣ ਕੱਲ੍ਹ ਲਵਾਂਗੇ, ਹੁਣ ਫਿਲਹਾਲ ਟਾਈਮ ਸਾਡੇ ਤੋਂ ਪੂਰਾ ਹੀ ਆ। ਹੁਣ ਚੱਲੇ ਹਾਂ ਸਿੱਧਾ ਜਿੰਮ, ਇੱਥੋਂ ਸਿੱਧਾ ਹੀ ਜਿੰਮ ਜਾਵਾਂਗੇ, ਡਾਇਰ ਰੋਡ ਛੱਕ ਕੇ ਸਿੱਧਾ ਪੈਂਟ ਰੋਡ। ਚਲੋ ਬਸ ਹੁਣ ਸਾਨੂੰ ਪਸੰਦ ਲੱਗੇ ਆ, ਬਾਕੀ ਸਾਰਾ ਡਨ ਹੋ ਗਿਆ, ਬੈਲ ਬੁੱਲ ਸਾਰਾ ਡਨ ਹੋ ਗਿਆ। ਬਸ ਉੱਠੋ ਬਈ, ਚੁਬਰੋ, ਚੱਲੀਏ ਹੁਣ, ਚੱਕ ਲਓ ਭਾਂਡੇ ਟੀਂਡੇ, ਜਾਣਾ ਹੀ ਪੈਣਾ ਹੁਣ। ਚਲ ਵਧੀਆ, ਗਰਮੀ ਘਟੀ ਯਾਰ, ਓਏ ਹੋਏ ਹੋਏ ਜਦੋਂ ਆਏ ਸੀ ਉਦੋਂ ਤਾਂ ਲੰਬ ਲੱਗੀ ਪਈ ਸੀ, ਜਲੂਸ ਨਿਕਲਿਆ ਪਿਆ ਸੀ ਕਹਿੰਦੇ ਮਿੱਤਰੋ, ਜਲੂਸ ਚੱਕ ਲਓ ਭਾਂਡੇ ਟੀਂਡੇ, ਅਸੀਂ ਬਾਬਾ ਸੌਂ ਲਓ।
ਅਸੀਂ ਰੱਖ ਦੀ ਮੋਰੇ ਚੇਤੇ ਨਾਲ ਕਰੋ ਚੈੱਕ ਥੱਲੇ ਬਹਿਣੀ ਆ ਥੋੜ੍ਹੀ ਥੱਲੇ ਥੋੜ੍ਹੀ ਕੁ ਜ਼ਿਆਦਾ ਜਗ੍ਹਾ ਕਿਉਂਕਿ ਸ਼ੋਕਰ ਕਾਨ ਹੋਏ ਆ ਥੱਲੇ ਬਹਿਣੇ ਆ ਹੁਣ ਦੇਖਦੇ ਹਾਂ ਲੱਗਦੀ ਆ ਜਾਂ ਨਹੀਂ ਲੱਗਦੀ ਇਹ ਹੁਣ ਦੇਖਾਂਗੇ ਘਰੇ ਬਾਹਰ ਨਿਕਲਣ ਲੱਗੇ ਜ਼ਿਆਦਾ ਲੱਗਦੀ ਸੀਗੀ ਹੁਣ ਨਹੀਂ ਹੁਣ ਲੱਗਣ ਦਾ ਕੋਈ ਚਾਂਸ ਤਾਂ ਹੈ ਨਹੀਂ ਬਾਕੀ ਦੇਖਦੇ ਹਾਂ ਸੋ ਬਾਬਾ ਜੀ 3-4 ਘੰਟੇ ਹੋ ਗਏ ਖਾਧਿਆਂ ਨੂੰ ਪ੍ਰੀ ਮੀਲ ਲਿਆ ਹੋਇਆ ਸੀਗਾ ਵਲੌਗ ਸ਼ੁਰੂ ਕਰਨ ਤੋਂ ਪਹਿਲਾਂ ਦਾ ਹੀ ਲਿਆ ਹੋਇਆ ਸੀਗਾ ਸੋ ਸਭ ਤੋਂ ਬੈਸਟ ਛੇਤੀ ਵੀ ਅਤੇ ਫਾਸਟ ਵੀ ਅਤੇ ਸਭ ਤੋਂ ਘੈਂਟ ਫਾਈਬਰ ਮੀਲ ਕਾਰਬਸ ਅਤੇ ਫਾਈਬਰ ਮੀਲ ਬੈਸਟ ਮੀਲ ਛੱਲੀ ਅੱਜ ਦੀ ਰੇਟ 'ਚ ਬਾਬਾ ਜੀ ਚੱਲਣ ਡੀ ਹੁੰਦੀ ਜਿੱਦਾਂ ਤੁਹਾਨੂੰ ਪਤਾ ਹੀ ਆ ਸੋ ਕੁਛ ਵੀ ਹੋਵੇ ਜਿੱਦਾਂ ਸਿਆਲਾਂ 'ਚ ਸ਼ਕਰਕੰਦੀ ਆ ਗਈ ਰੇੜੀਆਂ ਜਿਹੜੀਆਂ ਲੱਗੀਆਂ ਹੁੰਦੀਆਂ ਉਹਨੂੰ ਵੀ ਜ਼ਰੂਰ ਮਤਲਬ ਦਿਆ ਕਰੋ ਜੋ ਬੈਸਟ ਫੂਡ ਹੁੰਦਾ ਉਹਨੂੰ ਹੈ ਨਾ ਅਤੇ ਜ਼ਰੂਰ ਖਾਇਆ ਕਰੋ ਯਾਰ ਇਹਨਾਂ ਵਿਚਾਰਿਆਂ ਦੀ ਵੀ ਚਲੋ ਹੈ ਨਾ ਦਿਨ ਬਣ ਜਾਂਦਾ ਅਤੇ ਆਪਣਾ ਵੀ ਚਲੋ ਵਧੀਆ ਗੁਜ਼ਾਰਾ ਹੋ ਜਾਂਦਾ ਜ਼ਰੂਰੀ ਨਹੀਂ ਕਿ ਮਹਿੰਗੇ ਤੋਂ ਮਹਿੰਗਾ ਹੀ ਖਾਣਾ ਨਹੀਂ ਡਾਇਟ ਸਸਤੇ 'ਚ ਜ਼ਿਆਦਾ ਵਧੀਆ ਹੁੰਦੀ ਆ ਹਮੇਸ਼ਾ ਦੀ ਕਹਿੰਦੇ ਚੋਬਰ ਜਿੰਮ ਪਹੁੰਚ ਗਿਆ ਫਾਈਨਲੀ ਉੱਧਰੋਂ ਸੂਰਜ ਵੀ ਥੱਲੇ ਆ ਗਿਆ ਅਤੇ ਯਾਰ ਹੁਣ ਵੀ ਡਾਊਨ ਆ ਗਿਆ ਕੋਈ ਚੱਕਰ ਨਹੀਂ ਚੱਕ ਦਿਆਂਗੇ ਆਏ ਹੁਣੇ ਹਲੇ ਇਹ ਕਿੱਥੇ ਟਾਈਮ ਨਾਲ ਆਉਣ ਵਾਲੇ ਆ ਨਹੀਂ ਪਹਿਲਾਂ ਆਹੋ ਬਾਅਦ 'ਚ ਟ੍ਰੈਡਮਿਲ ਵਾਲੇ ਹੁੰਦੇ ਆ ਚਲੋ ਚੜ੍ਹਦੇ ਆ ਲਓ ਵੀ ਕੱਢੋ ਪਦਾਰਥ ਸਾਰੇ ਹੋ ਛਕੀਏ ਅਤੇ ਅੱਖਾਂ ਔਖਾ ਖੋਲੀਏ ਬੰਦੇ ਸਾਡੇ ਜਮ੍ਹਾਂ ਡੈਡ ਹੋ ਗਏ ਆ ਸੂਰਜ ਵੀ ਥੱਲੇ ਆ ਗਿਆ ਅਤੇ ਬੰਦੇ ਸਾਡੇ ਵੀ ਥੱਲੇ ਆ ਗਏ ਆ ਦੇਖੋ ਹੁਣ ਕਰੰਟੇ 'ਚ ਆਉਂਦੇ ਕੱਢੋ ਪਦਾਰਥ ਸਾਰੇ ਭਰਿਆ ਪਿਆ ਬੈਗ ਹੱਲੇ ਮੈਂ ਅੱਖਾਂ ਖੁੱਲੀਆਂ ਖੁੱਲਣੀਆਂ ਕਿ ਤੂੰ ਚਲੋ ਵੀ ਕੱਢੋ ਸਾਰੇ ਫ੍ਰੀ ਵੀ ਆ ਰਿਚ ਪੈਨ ਵਾਲਾ ਲਿਆਂਦਾ ਨਵਾਂ ਆ ਦੇ ਯਾਰ ਇੱਦਾਂ ਦਾ ਹੀ ਆ ਲਓ ਹੱਲੇ ਹੁਣ ਖੁੱਲੀਆਂ ਖੁੱਲਣੀਆਂ ਕਦੋਂ ਕੋਈ ਰਹਿੰਦਾ ਹੋਵੇ ਦੱਸੋ ਸੱਚ ਆ ਕਿ 2-4 ਚੀਜ਼ਾਂ ਯਾਰ ਘਰੇ ਪਈਆਂ ਹਲੇ ਮੇਰੀਆਂ ਉਹ ਵੀ ਲਿਆਉਣ ਵਾਲੀਆਂ ਅੱਧੀਆਂ ਤਾਂ ਬੰਦ ਪਈਆਂ ਹਲੇ ਪਦਾਰਥ ਪਤਾ ਕਿੰਨੇ ਪਏ ਹਲੇ ਵੀ ਵਟਸ ਇਨ ਮਾਈ ਬੈਗ ਆ ਦੇ ਦੇਣਾ ਭੈਣ ਚੋ ਕਰੂਗਾ ਤੂੰ ਜੇ ਅਸਲੀ ਸਾਰੇ ਪਦਾਰਥ ਕੱਢਣ ਦੇ ਆਉਂਦੇ ਤਾਂ ਬਾਬਾ ਜੀ ਗੱਲ ਹੀ ਬਹੁਤ ਵੱਡੀ ਆ ਦੋਨਾਂ 'ਚ ਲੈਣਾ ਇਹਦਾ ਗੱਲਾਂ ਹੀ ਬਹੁਤ ਵੱਡੀਆਂ ਪਦਾਰਥ ਇਹ ਤਾਂ ਚੱਲ ਦੂਜੀ ਆ ਗਈ ਆ ਰਿਪੀਟ ਨਹੀਂ ਕਰਨਾ ਇਹ ਵੀ ਆ ਗਿਆ ਪਦਾਰਥ ਅਤੇ ਪਦਾਰਥ ਦਿਖਾਉਣ ਵਾਲੀਆਂ ਚੀਜ਼ਾਂ ਨਹੀਂ ਆ ਪਦਾਰਥ ਅਤੇ ਪਦਾਰਥ ਬਾਬਾ ਜੀ ਹੋਰ ਵੀ ਪਿਆ ਹੋਇਆ ਉੱਥੋਂ ਪਦਾਰਥ ਅਤੇ ਪਦਾਰਥ ਬਾਬਾ ਜੀ ਗੱਲ ਹੀ ਕਿਹੜੀ ਹੈ ਹੈਂ ਮੁੱਕ ਗਏ ਚਲੋ ਇੰਨੇ ਬਹੁਤ ਹੈ ਥੱਲੇ 2-3 ਚੀਜ਼ਾਂ ਘਰੇ ਪਈਆਂ ਆ ਜਿਹੜੀਆਂ ਮੈਂ ਲਿਆਉਣੀਆਂ ਭੁੱਲ ਜਾਂਦਾ ਅੱਧਾ ਸਪਲੀਮੈਂਟ ਸਟੋਰ ਦੇ ਨਾਲ ਚੱਕੀ ਫਰੀ ਦਾ ਚੱਲ ਵੀ ਅੰਦਰ ਤੇਰਾ ਕੰਮ ਨਹੀਂ ਹਲੇ ਚੱਲ ਸ਼ੇਰਾ ਤੂੰ ਵੀ ਅੰਦਰ ਇਹ ਚੀਜ਼ਾਂ 'ਤੇ ਚੱਲਣੀਆਂ ਸਮੇਂ ਸਿਰ ਜਦੋਂ ਸਮਾਂ ਆਊਗਾ ਇਹਨਾਂ ਦਾ ਇਸੇ ਕਰਕੇ ਕਹਿੰਦਾ ਸਬਸਕ੍ਰਾਈਬ ਕਰ ਲਓ ਬਸ ਬਹੁਤ ਚੀਜ਼ਾਂ ਅੱਗੇ ਤੁਹਾਨੂੰ ਸਮੇਂ ਅਨੁਸਾਰ ਦੱਸੀਆਂ ਜਾਣਗੀਆਂ ਹਲੇ ਸਿਰਫ 4 ਚੀਜ਼ਾਂ ਮੇਰੀਆਂ ਚੱਲ ਰਹੀਆਂ ਆ 2 ਕਰਟੇਨ ਨਹੀਂ ਕੋਈ ਫ੍ਰੀ ਪੰਪੀਡੀ ਅਤੇ ਬੀ ਹੂਮੀ ਨੂੰ ਕੈਮਰਾਮੈਨ ਫੋਕਸ ਕਰੋ ਕੈਮਰਾਮੈਨ ਫੋਕਸ ਆਲ ਸੈਟ ਕਿਆ ਬਣਦਾ ਇਸ ਭਾਈ ਅੱਜ ਕੱਲ੍ਹ ਹੈਂ ਬਹੁਤ ਵਧੀਆ ਠੀਕ ਠਾਕ ਮੈਂ ਗੁੱਡ ਗਰਮੀ ਘੜਦੀ ਬਾਬਾ ਜੀ ਕੱਲ੍ਹ ਦੇ ਤੇਰੇ 20 ਰੁਪਏ ਦੇਣ ਵਾਲੇ ਯਾਰ ਮੈਂ ਕੱਲ੍ਹ ਬੋਤਲ ਲੈ ਕੇ ਆਏ ਪਾਣੀ ਦੀ ਇਹਦਾ ਤਾਂ ਬਹੁਤ ਨਹੀਂ ਚੇਤਾ ਰਹਿੰਦਾ ਜੋ ਮਰਜ਼ੀ ਚਲੀ ਜਾਓ ਨਹੀਂ ਯਾਰ ਇਹਨਾਂ ਦੇ ਪੈਸੇ ਲੈ ਕੇ ਕਿੱਥੇ ਜਾਣਾ ਯਾਰ ਇਹਨਾਂ ਦੇ ਪੈਸੇ ਲੈ ਕੇ ਯਾਰ ਆਪਾਂ ਕਿੱਥੇ ਜਾਣਾ ਵਿਚਾਰਿਆਂ ਦੇ ਬਾਈ ਸਾਹਿਬ ਟਾਈਮ ਟੂ ਟਾਈਮ ਚੇਤਾ ਭੁੱਲ ਜਾਂਦਾ ਵਰਕਆਊਟ ਲਾਉਂਦੇ ਮਿਹਨਤ ਲਾਉਂਦੇ ਭੁੱਲ ਜਾਈਦਾ ਯਾਰ ਭਾਜੀ ਜਦੋਂ ਇਹ ਨਹੀਂ ਹੁੰਦਾ ਨਾ ਇੱਥੇ ਮੈਂ ਇਹਦੀ ਫਰਿੱਜ ਤੋਂ ਕੱਢ ਬਹੁਤ ਕੁਛ ਖਾਂਦਾ ਠੀਕ ਆ ਲਾ ਜਾ ਕਰ ਭਰਾਵਾ ਇੱਥੋਂ ਅੱਧੀਆਂ ਚੀਜ਼ਾਂ ਗੈਪ ਹੋਇਆ ਕਰਨੀਆਂ ਚਲੋ ਹਾਂਜੀ ਕਰਤਾ ਸਟਾਰਟ ਜੀ ਵਾਰਮ ਅਪ ਪਹਿਲਾਂ ਹਰੇਕ ਮਸਲ ਦਾ ਵਾਰਮ ਅਪ ਜਿੱਦਾਂ ਤੁਹਾਨੂੰ ਪਤਾ ਪਹਿਲਾਂ ਵਲੌਗ 'ਚ ਦੱਸਿਆ ਜੇ ਨਾ ਨਹੀਂ ਦੇਖਿਆ ਜਾ ਕੇ ਦੇਖ ਲਿਓ ਇਹਦੇ ਨੀ ਇੰਜਰੀ ਆ ਜਿਹੜੀ ਕਿ ਆਪਾਂ ਰਿਕਵਰ ਕਰ ਰਹੇ ਹਾਂ ਪਿਛਲਾ ਇੱਕ ਸਕੈਜੂਲ ਲੱਗ ਚੁੱਕਾ ਹੈ ਜਿਹੜਾ ਬਿਲਕੁਲ ਆਪਾਂ 0 ਤੋਂ ਸਟਾਰਟ ਕੀਤਾ ਸੀਗਾ ਇਸ ਵਾਰੀ
ਮਤਲਬ ਉਹਦੇ ਨਾਲ ਉਹ 50% ਮੋਰ ਰਿਕਵਰੀ ਹੋ ਚੁੱਕੀ ਆ ਅਤੇ ਜਮ੍ਹਾਂ ਜੀਰੋ ਤੋਂ ਮਤਲਬ ਕਰ ਰਹੇ ਹਾਂ ACL ਦਾ ਪ੍ਰੋਬਲਮ ਆ ਅਤੇ ਕਰ ਰਹੇ ਹਾਂ ਰਿਕਵਰ ਕਬੱਡੀ ਖਿਡਾਉਣੀ ਮੁੰਡੇ ਨੂੰ ਫਿਰ ਤੋਂ ਧੱਕ ਪਾਉਣੀ ਆ ਅਤੇ ਨੀ ਇੰਜਰੀ ਬਸ ਮਹੀਨਾ ਆ ਮਹੀਨੇ 'ਚ ਪੂਰੀ ਰਿਕਵਰ ਕਰਕੇ ਭੇਜਣਾ ਆ 120 ਬੈਠਕਾਂ ਲਾ ਲਈਆਂ ਆ ਔਰ ਸਕੁਐਰਸ ਲਾ ਲਈਆਂ ਪੰਜਾਬੀ ਜਿਹੀ ਬੈਠ ਕੇ ਕਹੀਦਾ ਔਰ ਸਕੁਐਰਸ ਲਾ ਲਈਆਂ ਹਾਫ ਸਕੁਐਰਸ ਪੂਰੇ ਹਾਲੇ ਸਟ੍ਰੈਚ ਨਹੀਂ ਕਰੀਦਾ ਕਿਉਂਕਿ ਐਵੇਂ ਜ਼ਿਆਦਾ ਨਾ ਪ੍ਰੋਬਲਮ ਕਰੇ ਇਸ ਕਰਕੇ ਹੁਣ ਕੰਟੀਨਿਊਸ਼ਨ 'ਚ ਲੱਗ ਰਹੀ ਆ ਜਿੱਦਾਂ ਜਿੱਦਾਂ ਲੋੜ ਆ ਉਸੇ ਹਿਸਾਬ ਨਾਲ ਆਪਣਾ ਵਰਕਆਊਟ ਫੇਰ ਦਿਖਾ ਦਾਂਗੇ ਉੱਧਰ ਚੈੱਕ ਕਰੋ ਜਿਹੜਾ ਤੁਸੀਂ ਪਿਛਲਾ ਜਾ ਕੇ ਇਹਦੇ ਵਾਲਾ ਸਕੈਜੂਲ ਚੈੱਕ ਕਰਿਓ ਉਹਦੇ ਨਾਲ ਉੱਤੇ ਹੁਣ ਤੱਕ ਤੁਹਾਨੂੰ ਡਿਫਰੈਂਸ ਪਤਾ ਲੱਗ ਜਾਣਾ ਵੀ ਕਿੰਨੀ ਰਿਕਵਰੀ ਆਪਾਂ ਕਰਤੀ ਹੈ ਮੁੰਡੇ ਦੀ ਸਾਰਾ ਕੁਛ ਚੱਲ ਰਿਹਾ ਜੋ ਜੋ ਵਾਈਟਾਮਿਨਸ ਦੀ ਲੋੜ ਆ ਜੋ ਜੋ ਸਪਲੀਮੈਂਟਸ ਦੀ ਲੋੜ ਆ ਜੋ ਜੋ ਮੈਡੀਕਲ ਚੀਜ਼ਾਂ ਦੀ ਲੋੜ ਆ ਸਾਰੀ ਆਪਾਂ ਦੇ ਰਹੇ ਹਾਂ ਪ੍ਰੋਪਰਲੀ ਦੇ ਰਹੇ ਹਾਂ ਤਾਂ ਕਰਕੇ ਤੁਹਾਨੂੰ ਰਿਕਵਰੀ 'ਚ ਬਹੁਤ ਫਰਕ ਲੱਗੂਗਾ ਬਹੁਤ ਜ਼ਿਆਦਾ ਬਾਬਾ ਜੀ ਮੈਨੂੰ ਆ ਗਿਆ ਜ਼ਰੂਰੀ ਫੋਨ ਨਾਲ ਨਾਲ ਆਪਾਂ ਮਿਹਨਤ ਲਾ ਲਈ ਆਹ ਲਾ ਲਿਆ ਆ ਆਪਣੀ ਲੈਗ ਪ੍ਰੈਸ ਹੋ ਗਈ ਆ ਹੁਣ ਹੈਮਸਟ੍ਰਿੰਗ ਲਾਉਣ ਲੱਗੇ ਹਾਂ ਹੈਮਸਟ੍ਰਿੰਗ ਸਟਾਰਟ ਕਰਨ ਲੱਗੇ ਹਾਂ ਬ੍ਰੈਸਟਾਂ ਦੇ ਇੱਕ ਫਲੈਟ ਲਾ ਦਿਓ ਡਾਰਲਿੰਗ ਕੋਈ ਫਰਕ ਨਹੀਂ ਹੈ ਕੈਮ ਹੋ ਗਿਆ ਪੱਟ ਤੋਂ ਉਹਨੇ ਫਰਕ ਲੱਗਦਾ ਕੋਈ ਇੱਡੀ ਫਰਕ ਨਹੀਂ ਐਂ ਖਿੱਚ ਕੇ ਲਓ ਬਾਬਾ ਜੀ ਐਕਸਾਈਡ ਹੋ ਗਈ ਸਟਿਫ ਲੈਗ ਵੀ ਲਾ ਲਈ ਆ ਸਰ ਕਾਫਸ ਰਹਿ ਗਏ ਆ ਅਤੇ ਫਿਰ ਫਟਾਫਟ ਨਿਕਲ ਕੇ ਮੀਲ ਚੱਕਣੇ ਸਿੱਧਾ ਹੀ ਘਰ ਲਓ ਬਾਬਾ ਜੀ ਹੋ ਗਈ ਕੰਪਲੀਟ ਆਪਣੀ ਐਕਸਾਈਜ਼ ਹੁਣ ਆਪਾਂ ਚੱਲੇ ਸਿੱਧਾ ਘਰ ਨੂੰ ਮੀਲ ਮੂਲ ਚੱਕ ਲਈਏ ਅਤੇ ਮੀਲ ਚੱਕ ਕੇ ਆਪਾਂ ਸਿੱਧਾ ਫਿਰ ਸੋਹਣੀ ਲੱਗਣੀ ਆ ਬਾਬਾ ਚਕਾਈ ਆ ਦੇ ਅੰਕਲ ਜੀ ਕੀ ਹਾਲ ਚਾਲ ਠੀਕ ਠਾਕ ਹੋ ਦੇਖੋ ਬਾਬਾ ਚੈੱਕ ਕਰੋ ਕੰਮ ਸਿਰਾ ਹੋ ਗਿਆ ਲਓ ਬਾਬਾ ਜੀ ਆਰਡਰ ਆ ਗਿਆ ਚਿਕਨ ਹੀ ਚਿਕਨ ਹੋਇਆ ਹੋਇਆ ਕਹਿੰਦੇ ਚਿਕਨ ਹੀ ਚਿਕਨ ਹਾਂਜੀ ਲੈਟਸ ਸੈਟ ਗੋ ਸਿੱਧਾ ਹੁਣ ਘਰ ਨੂੰ ਹੈ ਲਓ ਬਾਬਾ ਜੀ ਆਪਾਂ ਗਿਆ ਘਰੇ ਸੋ ਹੋਪਫੁਲੀ ਆਪਣਾ ਡੇ 5 ਵੀ ਕੰਪਲੀਟ ਹੋ ਗਿਆ ਸਪੋਰਟ ਕਰਿਓ ਸਨੈਪਚੈਟ ਅਤੇ ਇੰਸਟਾਗ੍ਰਾਮ 'ਤੇ ਆ ਕੇ ਫੋਲੋ ਜ਼ਰੂਰ ਕਰ ਲਿਓ ਕਿਉਂਕਿ ਰੈਗੂਲਰ ਅਪਡੇਟਸ ਉੱਥੇ ਆ ਰਿਹਾ ਸਪੋਟਲਾਈਟ 'ਤੇ ਆਪਣੀਆਂ ਰੀਲਸ ਵਗੈਰਾ ਨੂੰ ਜ਼ਰੂਰ ਸਪੋਰਟ ਕਰਿਓ ਅਤੇ ਇੱਥੇ ਵੀ ਹੁਣ ਜਿੱਦਾਂ ਆਪਾਂ ਰੈਗੂਲਰ 30 ਡੇਜ਼ ਚੈਲੰਜ ਲਿਆ ਇਹਨੂੰ ਵੀ ਜ਼ਰੂਰ ਸਪੋਰਟ ਕਰਿਓ ਰੈਗੂਲਰ ਵਲੋਗਸ ਕਰਿਓ ਅਤੇ ਕਮੈਂਟਸ 'ਚ ਜ਼ਰੂਰ ਦੱਸੋ ਕੀ ਵਧੀਆ ਲੱਗਾ ਕੀ ਮਾਡਲ ਲੱਗਾ ਲਾਈਕ ਜ਼ਰੂਰ ਕਰਿਓ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਮਿਲਦੇ ਆ ਤੁਹਾਨੂੰ ਇੱਦਾਂ ਹੁਣ ਅਗਲੇ ਵਲੋਗ ਲਈ ਟਿਲ ਦੈਨ ਬਾਬਾ ਬਾਬਾ ਬਾਬਾ